ਨਿੰਮ ਦੇ ਪੱਤਿਆਂ ਨੂੰ ਪਾਣੀ ਦੇ ਵਿੱਚ ਉਬਾਲ ਲਓ ਤੇ ਉਸ ਤੋਂ ਬਾਅਦ ਜਦੋਂ ਇਹ ਪਾਣੀ ਠੰਡਾ ਹੋ ਜਾਵੇ ਤਾਂ ਇਹ ਪਾਣੀ ਨੂੰ ਛਾਣ ਕੇ ਇੱਕ ਸ਼ੀਸ਼ੀ ਦੇ ਵਿੱਚ ਤੁਸੀਂ ਪਾ ਲਓ ਜਿਸ ਦੇ ਉੱਪਰ ਸਪਰੇਅ ਪੰਪ ਲੱਗਿਆ ਹੋਵੇ। ਤੇ ਹੁਣ ਜਦੋਂ ਇਹ ਸਪਰੇਅ ਨੂੰ ਤੁਸੀਂ ਆਪਣੇ ਮੂੰਹ ਦੇ ਉੱਪਰ ਮਾਰੋਗੇ ਤਾਂ ਤੁਹਾਡੇ ਜ਼ਿੰਦਗੀ ਦੇ ਵਿੱਚ ਕਦੇ ਵੀ ਫੋੜਾ ਫੈਂਸੀ ਨਹੀਂ ਨਿਕਲੇਗਾ ਜੇਕਰ ਤੁਸੀਂ ਇਸ ਨੂੰ ਰੈਗੂਲਰ ਯੂਜ਼ ਕਰੋਗੇ। ਇਹੀ ਨਿੰਮ ਦੇ ਪੱਤਿਆਂ ਦੇ ਉਬਲੇ ਹੋਏ ਪਾਣੀ ਨੂੰ ਜੇਕਰ ਤੁਸੀਂ ਨਹਾਉਂਦੇ ਸਮੇਂ ਆਪਣੀ ਬਾਲਟੀ ਦੇ ਵਿੱਚ ਪਾ ਲਓਗੇ ਤਾਂ ਇਸ ਦੇ ਨਾਲ 90% ਜਿਹੜੀਆਂ ਸਕਿਨ ਦੇ ਨਾਲ ਰਿਲੇਟਡ ਤੁਹਾਡੀਆਂ ਪ੍ਰੋਬਲਮ ਹੋਣਗੀਆਂ ਉਹ ਵੀ ਦੂਰ ਹੋ ਜਾਣਗੀਆਂ। ਇਹੀ ਨਿੰਮ ਦੇ ਪੱਤਿਆਂ ਦੇ ਨਾਲ ਤੁਸੀਂ ਆਪਣਾ ਹੈਡ ਵਾਸ਼ ਕਰ ਲੈਂਦੇ ਹੋ ਤਾਂ 1-2 ਵਾਰ ਦੇ ਵਿੱਚ ਹੀ ਤੁਹਾਡੇ ਸਿਰ ਦਾ ਸਾਰਾ ਡੈਂਡਰਫ ਚਲਾ ਜਾਵੇਗਾ।